ਸਕੂਲ ਵਿੱਚ ਹਰ ਰੋਜ਼ ਸਵੇਰੇ ਅਧਿਆਪਕਾ ਜੀ ਸਾਡੀ ਸਫਾਈ ਵੇਖਦੇ ਹਨ। ਪਹਿਲਾਂ ਵਾਂਗ ਇਸ ਸੋਮਵਾਰ ਨੂੰ ਵੀ ਅਧਿਆਪਕਾ ਜੀ ਨੇ ਸਫਾਈ ਵੇਖੀ। ਪਹਿਲਾਂ ਸਾਡੀ ਜਮਾਤ ਦੇ ਕਮਰੇ ਦੀ ਸਫਾਈ ਵੇਖੀ, ਕਮਰਾ ਬਿਲਕੁਲ ਸਾਫ ਸੀ। ਅੱਜ ਮੇਰੀ ਤੇ ਮਨਬੀਰ ਦੀ ਸਫਾਈ ਦੀ ਵਾਰੀ ਸੀ। ਉਹਨਾਂ ਨੇ ਸਾਡੀ ਦੋਵਾਂ ਦੀ ਪ੍ਰਸ਼ੰਸਾ ਕੀਤੀ। ਫਿਰ ਅਧਿਆਪਕਾ ਜੀ ਨੇ ਸਭ ਦੇ ਨੌ ਵੇਖੇ, ਹੱਥ ਵੇਖੇ ਅਤੇ ਪੈਰ ਵੀ ਵੇਖੇ। ਫਿਰ ਮੁਸਕੁਰਾ ਕੇ ਕਹਿਣ ਲੱਗੇ, ਤੁਹਾਡੀ ਜਮਾਤ ਬਹੁਤ ਚੰਗੀ ਹੈ, ਪੜ੍ਹਾਈ ਵਿੱਚ ਵੀ ਤੁਸੀਂ ਹੁਸ਼ਿਆਰ ਹੋ, ਕੀ ਇੱਕ ਗੁਜਾਰਤ ਬੁਝੋਗੇ? ਅਸੀਂ ਸਾਰਿਆਂ ਨੇ ਕਿਹਾ, ਹਾਂ ਜੀ ਬੁਝਾਂਗੇ। ਭੈਣ ਜੀ ਨੇ ਬੁਝਾਰਤ ਪਾਈ, ਇੱਕ ਡੱਬੀ ਵਿੱਚ 32 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਕਈਆਂ ਬੱਚਿਆਂ ਨੇ ਹੱਥ ਖੜੇ ਕਰ ਲਏ, ਪਰ ਅਧਿਆਪਕਾ ਜੀ ਨੇ ਜਸਪ੍ਰੀਤ ਵੱਲ ਇਸ਼ਾਰਾ ਕੀਤਾ। ਜਸਪ੍ਰੀਤ ਨੇ ਕਿਹਾ, ਦੰਦ। ਭੈਣ ਜੀ ਨੇ ਕਿਹਾ, ਕਿਹੜੇ ਦੰਦ? ਜਸਪ੍ਰੀਤ ਹੱਸਦਿਆਂ ਆਪਣੇ ਦੰਦ ਵਿਖਾ ਕੇ ਕਹਿਣ ਲੱਗੀ, ਇਹ ਦੰਦ। ਭੈਣ ਜੀ ਨੇ ਕਿਹਾ, ਤੇਰੇ ਦੰਦ ਤਾਂ ਬੜੇ ਸੋਹਣੇ ਹਨ। ਹਾਂ, ਕੱਲ ਨੂੰ ਡਾਕਟਰ ਨੇ ਤੁਹਾਡੇ ਦੰਦ ਵੇਖਣ ਲਈ ਆਉਣਾ ਹੈ। ਤੁਸੀਂ ਸਾਰਿਆਂ ਨੇ ਹੱਸਦਿਆਂ ਹੱਸਦਿਆਂ ਦੰਦ ਵਿਖਾਉਣੇ ਹਨ। ਉਹ ਤੁਹਾਡੇ ਦੰਦਾਂ ਦੀ ਸਫਾਈ ਵੇਖਣਗੇ। ਤੁਸੀਂ ਇਸੇ ਤਰ੍ਹਾਂ ਸਾਫ ਸੁਥਰੇ ਬਣ ਕੇ ਆਉਣਾ, ਆਪਣੀ ਜਮਾਤ ਦਾ ਕਮਰਾ ਵੀ ਸਾਫ ਰੱਖਣਾ, ਠੀਕ ਹੈ? ਸਾਰੇ ਬੋਲੇ, ਹਾਂ ਜੀ। ਜਦੋਂ ਅਧਿਆਪਕਾ ਜੀ ਚਲੇ ਗਏ, ਆਸ਼ੂ ਤਾਂ ਖਿੜ ਖਿੜ ਕਰਕੇ ਹੱਸ ਪਿਆ। ਕੱਲ ਨੂੰ ਡਾਕਟਰ ਨੇ ਸਾਡੇ ਦੰਦ ਵੇਖਣੇ ਹਨ, ਇਹ ਕਹਿ ਕੇ ਉਹ ਫੇਰ ਹੱਸ ਪਿਆ। ਉਸਨੂੰ ਲੋਟ ਪੋਟ ਹੁੰਦੇ ਵੇਖ ਕੇ ਅਸੀਂ ਵੀ ਹੱਸਣ ਲੱਗ ਪਏ। ਦੂਜੇ ਦਿਨ ਡਾਕਟਰਾਂ ਦੀ ਇੱਕ ਟੋਲੀ ਸਾਡੇ ਸਕੂਲ ਆਈ। ਸਾਡੇ ਦੰਦਾਂ ਦਾ ਮੁਆਇਨਾ ਦੰਦਾਂ ਦੇ ਡਾਕਟਰ ਨੇ ਕੀਤਾ। ਜਦੋਂ ਅਮਨ ਦੇ ਦੰਦ ਵਿਖਾਉਣ ਦੀ ਵਾਰੀ ਆਈ ਤਾਂ ਉਹ ਅੱਗੋਂ ਹੱਸ ਪਈ। ਦੰਦਾਂ ਦੀ ਡਾਕਟਰ ਕਹਿਣ ਲੱਗੀ, ਬੇਟੀ ਤੇਰੇ ਦੰਦ ਤਾਂ ਮੋਤੀਆਂ ਵਰਗੇ ਚਿੱਟੇ ਹਨ, ਜ਼ਰਾ ਮੂੰਹ ਅੱਡ ਵੇਖਾਂ, ਅੰਦਰੋਂ ਖਰਾਬ ਤਾਂ ਨਹੀਂ? ਫਿਰ ਡਾਕਟਰ ਕਹਿਣ ਲੱਗੀ, ਸ਼ਾਬਾਸ਼ ਬੇਟੀ, ਤੇਰੇ ਦੰਦ ਮਜ਼ਬੂਤ ਵੀ ਹਨ, ਤਦੇ ਤਾਂ ਤੇਰੀ ਸਿਹਤ ਇੰਨੀ ਚੰਗੀ ਹੈ। ਅੱਛਾ ਇਹ ਦੱਸ, ਤੂੰ ਦੰਦਾਂ ਨੂੰ ਕਿਵੇਂ ਸਾਫ ਰੱਖਦੀ ਏ? ਅਮਨ ਬੋਲੀ, ਜੀ ਮੈਂ ਹਰ ਵਾਰੀ ਖਾਣਾ ਖਾਣ ਤੋਂ ਪਿੱਛੋਂ ਚੰਗੀ ਤਰ੍ਹਾਂ ਕੁਰਲੀ ਕਰਦੀ ਹਾਂ, ਸਵੇਰੇ ਸਵੇਰੇ ਕਿੱਕਰ ਦੀ ਦਾਤਣ ਵੀ ਕਰਦੀ ਹਾਂ, ਮੇਰੇ ਮੰਮੀ ਡੈਡੀ ਵੀ ਦਾਤਣ ਕਰਦੇ ਹਨ। ਬਹੁਤ ਅੱਛੇ ਬੱਚੇ ਹੋ ਤੁਸੀਂ, ਡਾਕਟਰ ਨੇ ਕਿਹਾ। ਫਿਰ ਮੇਰੀ ਵਾਰੀ ਆਈ, ਉਹਨਾਂ ਨੇ ਮੇਰੇ ਦੰਦ ਵੀ ਵੇਖੇ। ਫਿਰ ਉਹ ਬੋਲੀ, ਬੇਟੇ ਤੇਰੇ ਦੰਦ ਬਹੁਤ ਸੋਹਣੇ ਹਨ, ਚੰਗਾ ਦੱਸ ਦੰਦ ਸਾਡੇ ਕੀ ਕੰਮ ਆਉਂਦੇ ਹਨ? ਮੈਂ ਕਿਹਾ, ਜੀ ਇਹ ਤਾਂ ਖਾਣ ਦੇ ਕੰਮ ਆਉਂਦੇ ਹਨ, ਹੋਰ ਮੈਨੂੰ ਪਤਾ ਨਹੀਂ। ਸਾਡੇ ਅਧਿਆਪਕਾ ਜੀ ਬੋਲੇ, ਤੁਸੀਂ ਇਹ ਅਖੌਤ ਸੁਣੀ ਹੋਣੀ ਹੈ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ। ਸਾਡੇ ਦੰਦ ਦੋਵੇਂ ਕੰਮ ਕਰਦੇ ਹਨ, ਇਹਨਾਂ ਨਾਲ ਭੋਜਨ ਚਬਾਇਆ ਜਾਂਦਾ ਹੈ, ਇਹ ਵੇਖਣ ਨੂੰ ਵੀ ਸੋਹਣੇ ਲੱਗਦੇ ਹਨ, ਇਸ ਲਈ ਇਹ ਖਾਣ ਲਈ ਵੀ ਹਨ ਤੇ ਵਿਖਾਉਣ ਲਈ ਵੀ। ਕਿਉਂ ਡਾਕਟਰ ਜੀ? ਡਾਕਟਰ ਨੇ ਕਿਹਾ, ਇਹ ਬਿਲਕੁਲ ਠੀਕ ਹੈ। ਦੰਦਾਂ ਦੀ ਡਾਕਟਰ ਇੱਕ ਇੱਕ ਬੱਚੇ ਦੇ ਦੰਦ ਵੇਖਦੀ, ਨਾਲ ਹੀ ਕੁਝ ਨਾ ਕੁਝ ਦੰਦਾਂ ਬਾਰੇ ਦੱਸਦੀ। ਦੰਦ ਵੀ ਸਾਡੇ ਸਰੀਰ ਦਾ ਮਹੱਤਵਪੂਰਨ ਅੰਗ ਹਨ, ਸਾਡੇ ਸਾਰੇ ਅੰਗ ਮਜ਼ਬੂਤ ਹੋਣ ਤਾਂ ਸਿਹਤ ਚੰਗੀ ਹੁੰਦੀ ਹੈ, ਕੋਈ ਇੱਕ ਅੰਗ ਖਰਾਬ ਹੋਵੇ ਤਾਂ ਉਸ ਦਾ ਮਾੜਾ ਅਸਰ ਸਰੀਰ ਦੇ ਸਾਰੇ ਅੰਗਾਂ ਉੱਤੇ ਪੈਂਦਾ ਹੈ। ਦੰਦ ਖਰਾਬ ਹੋਣ ਤਾਂ ਭੋਜਨ ਠੀਕ ਤਰ੍ਹਾਂ ਚਿੱਥਿਆ ਨਹੀਂ ਜਾਂਦਾ, ਹਾਜ਼ਮਾ ਖਰਾਬ ਰਹਿੰਦਾ ਹੈ। ਪਿਆਰੇ ਬੱਚਿਓ, ਤੁਸੀਂ ਪੰਜਾਬੀ ਦੀ ਇੱਕ ਅਖੌਤ ਸੁਣੀ ਹੋਣੀ ਹੈ, ਅਖੇ ਕੰਨ ਗਏ ਤਾਂ ਰਾਗ ਗਿਆ, ਦੰਦ ਗਏ ਤਾਂ ਸਵਾਦ ਗਿਆ। ਇਹ ਗੱਲ ਸਹੀ ਹੈ, ਭਾਵੇਂ ਭੋਜਨ ਦਾ ਸਵਾਦ ਜੀਭ ਦੱਸਦੀ ਹੈ, ਪਰ ਭੋਜਨ ਤਾਂ ਹੀ ਆਨੰਦ ਦਿੰਦਾ ਹੈ ਜੇ ਸਾਡੇ ਦੰਦ ਮਜ਼ਬੂਤ ਹੋਣ। ਉਂਜ ਤਾਂ ਅੱਜ ਕੱਲ ਬਨੌਟੀ ਦੰਦ ਲੱਗ ਜਾਂਦੇ ਹਨ, ਫੇਰ ਵੀ ਅਸਲੀ ਦੰਦਾਂ ਦੀ ਰੀਸ ਨਹੀਂ ਹੈ। ਦੰਦ ਬੋਲਣ ਵਿੱਚ ਵੀ ਸਾਡੀ ਸਹਾਇਤਾ ਕਰਦੇ ਹਨ, ਦੰਦ ਨਾ ਹੋਣ ਤਾਂ ਸਾਡੀ ਆਵਾਜ਼ ਸਪਸ਼ਟ ਨਹੀਂ ਹੋਵੇਗੀ। ਡਾਕਟਰ ਜੀ, ਤੱਤਾ ਠੰਡਾ ਖਾਣ ਬਾਰੇ ਵੀ ਕੁਝ ਦੱਸੋ, ਅਧਿਆਪਕਾ ਜੀ ਨੇ ਪੁੱਛਿਆ। ਬਹੁਤ ਗਰਮ ਜਾਂ ਬਹੁਤ ਠੰਡਾ ਭੋਜਨ ਨਹੀਂ ਖਾਣਾ ਚਾਹੀਦਾ, ਅਜਿਹੇ ਭੋਜਨ ਖਾਣ ਨਾਲ ਦੰਦਾਂ ਉੱਤੇ ਬੁਰਾ ਅਸਰ ਪੈਂਦਾ ਹੈ, ਡਾਕਟਰ ਨੇ ਦੱਸਿਆ। ਇਸ ਪਿੱਛੋਂ ਅਧਿਆਪਕਾ ਜੀ ਨੇ ਕਿਹਾ, ਅੱਛਾ ਬੱਚਿਓ, ਤੁਸੀਂ ਕੁਝ ਪੁੱਛਣਾ ਹੈ ਤਾਂ ਪੁੱਛੋ। ਤਦ ਬਲਵਿੰਦਰ ਖੜੀ ਹੋ ਗਈ ਤੇ ਕਹਿਣ ਲੱਗੀ,
डॉक्टर जी, सख्त चीजा खानिया चाहिदियां हन जा नरम? मेरे दादी जी कहंदे हन कि गन्ने चुपण नाल दंदा दी कसरत हुंदी है। बेटी ने बहुत चंगा सवाल पूछया है। पुन्ने दाने चबण, गन्ने चुपण, गाजर मूलियां जईयां कच्चियां सब्जियां खान नाल दंद मजबूत हुंदे हन। ज्यादा मठियाईयां खान नाल, खास करके टॉफियां खान नाल दंद खराब हो जांदे हन, डॉक्टर ने दस्या। जान लग्या डॉक्टर ने दंदा दी संभाल बारे तीन चार गल्ला चेते रखन लई कहा। एक ता जद भी कुछ खाओ उस तो पिछों कुरली जां बुरश करके दंदा नू साफ कर लवो। दिन विच हर वेले कुछ ना कुछ खांदे रहन दी आदत भी ठीक नहीं, दंदा विच भोजन दे कण फस जांदे हन। एक कण सड़ के दंदा नू कमजोर करदे हन, मुंह विचों भी दुर्गंध आउण लग पैंदी है। दंदा दी डॉक्टर फिर बोली, बच्चों जिवें चंगा भोजन खान नाल शरीर तकड़ा हुंदा है तिवें दंद भी मजबूत हुंदे हन। फल सब्जियां दूध आदि वरतों दंदा लई चंगी हुंदी है। तुहाडे सब दे दंद बहुत अच्छी हालत विच हन, इन्हां दी संभाल रखियो, ए बहुत कीमती हन। जदों कदे कोई दंदा दी तकलीफ होवे तां दंदा दे डॉक्टर नूं जरूर विखाओ। फिर अध्यापका जी ने स्कूल विच आए दंदा दी डॉक्टर जी अते उना दी टोली दा धन्यवाद कीता।